लुटेरिया ने एक घर दे विच दाखिल होके दिता खौफनाक वारदात नूं अंजाम। एक महिला दा कर दिता जांदा है कतल ते उसदे बेटे नूं बना दिता जांदा है बंधक। इन्ना ही नहीं सगो घर दे विच मौजूद पालतू कुत्ते दे भी मार दिते जांदे ने चाकू। जी हाँ, मामला जलंधर दे बस्ती बाबा खेल तो सामने आया है, जिथे कि दोपहर दा वक्त हुंदा है ते दोपहर दे 2 बजे दो लुटेरे घर के अंदर दाखिल हो जाते हैं, जिथे कि एक महिला ते उसका बेटा मौजूद होंगे ने। जेकर गल की जाए मेड की, मेड छत ते काम कर रही होंगी है कि अचानक ये दो लुटेरे घर के आस पास चक्कर मारने शुरू कर देंगे ने। ये महिला नू शंका तो हो जाती है कि ये जरूर कोई ना कोई चोर उचके ने, जो कि बार बार बिना किसी गल तो उसके घर के आले दुआले भटक रहे ने। महिला ने CCTV वेख्या कि लुटेरे किसी तरह की वारदात को अंजाम देने की कोशिश कर रहे ने, ते उसदे वलों अपने ही रिश्तेदार नूं फोन लगा दिता जांदा है। कहा जांदा है कि मेरी जान नूं खतरा बनिया होया है ते दो नौजवान लगातार घर दे आस पास गेड़ियां लगा रहे ने, ते उस दे रिश्तेदार ने उसनूं सलाह दित्ती कि तू दरवाज़ा ना खोली। इन्ने दे विच ओह लुटेरे अचानक घर दे अंदर दाखिल हो जांदे ने ते उहनां दे वलों महिला दा बेरहमी दे नाल कतल कर दिता जांदा है। बार बार उसदे चाकू मारे जांदे ने ते महिला जिस जगह ते खड़ी हुंदी है उसे जगह ढेर हो जांदी है। पूरी दी पूरी जो जमीन है लहू लुहान हो जाती है। तो जिवें ही इस बाबत उसके बेटे नूं पता चलता है कि माँ उची उची रो रही है, कुरला रही है, तो लुटेरिया दे वलों बड़ी चलाकी ते चुस्ती दे नाल मिंटा सकिंटा दे विच बेटे नूं भी बंधक बना के एक कमरे दे विच बिठा दिता जाता है। इस तो बाद वारी आती है उस घर दे विच मौजूद डॉगी दी। एक पालतू कुत्ता जो कि उन्होंने पालिया होया सी, वफादार कुत्ता आता है अपने मालक नूं बचाउण दे लई, पर लुटेरिया दे वलों उसते भी तरस नहीं किया जाता। उसके भी लगातार चाकू मारे जाते हैं तो उसनू भी जख्मी कर दिता जाता है। इस तो बाद लुटेरिया के वलों घर मौजूद जिन्ना भी गहना गट्टा से उसनू भी अपने नाल लै जाते हैं। दो मोबाइल फोन भी दसे जा रहे हैं उन्होंने भी नाल लै लिया जाता है, तो जिस तो बाद आरोपी फरार हो जाते हैं, जिन्हों का एक CCTV सामने आया है। इस पूरे मामले प्रति परिवारिक मैंबर ने तो इस तो इलावा पुलिस ने की कुछ बयान दते ने, आओ एक बार रुक करवा दें। करते ही सारा कुछ होया, बाकी तो पुलिस नूं ही पता वै कि उन्हां दे किन्ने वार होए ने, किदां की कुछ होया। अंदर सारे ब्लड ही ब्लड है, रूम उन्हां दे बैडरूम दे विचों भी सारी उन्हां दी तिजोरी वगैरह सारा कुछ खोलिया होया, समान सारा उलट पलट किया होया। छोटे बेटे नूं उन्हां दे नूं बन्न दित्ता सी उन्होंने, उन्हूं हुण पुलिस पुछगिछ वास्ते लै के गई है। बाकी तो हुण इन्वेस्टिगेशन तो बाद ही पता चलेगा। ए भी पता लगा कि दो व्यक्ति आए सीगे, दो व्यक्ति घर दे अंदर दाखिल किदां हो गए। ਇਹ ਦੇਖੋ ਇਹ ਸਾਨੂੰ ਵੀ ਨਹੀਂ ਪਤਾ, ਬਿਕੋਜ਼ ਗੇਟ 'ਤੇ ਜਦੋਂ ਮੇਰੇ ਨਾਲ ਦੀਦੀ ਗੱਲ ਕਰ ਰਹੀ ਸੀ, ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਮੈਂ ਕਿਹਾ ਦੀਦੀ ਅਣਜਾਣ ਬੰਦੇ ਵਾਸਤੇ ਗੇਟ ਨਾ ਖੋਲੀਓ, ਹੈ ਨਾ। ਉਹਨਾਂ ਨੇ ਗੱਲ ਕੀਤੀ, ਗੱਲ ਕਰਕੇ ਅੰਦਰ ਨੂੰ ਮੁੜੇ ਆ। ਇਨ ਵਿਦ ਇਨ 2 or 3 ਸੈਕਿੰਡਸ ਹੀ ਉਹਨਾਂ ਦੀਆਂ ਚੀਕਾਂ ਦੀ ਆਵਾਜ਼ ਸੁਣਨੀ ਸ਼ੁਰੂ ਹੋ ਗਈ ਮੈਨੂੰ, ਅਤੇ ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਫਿਰ ਮੇਰੇ ਰਿਪਲਾਈ ਨਹੀਂ ਕੀਤਾ। ਮੈਂ ਫੋਨ ਕੱਟ ਕੇ ਬਾਰ ਬਾਰ ਮੈਡਮ ਇਹ ਵੀ ਪਤਾ ਲੱਗਾ 8:58 ਦੇ ਆਸ ਪਾਸ ਮੈਂ ਉਹਨਾਂ ਦਾ ਫੋਨ ਕੱਟਿਆ ਵਾ, ਕੱਟ ਕੇ ਫਿਰ ਉਸ ਤੋਂ ਬਾਅਦ ਮੈਂ ਕੰਟੀਨਿਊਸਲੀ ਉਹਨਾਂ ਨੂੰ ਫੋਨ ਕਰਦੀ ਰਹੀ ਹਾਂ ਕਿ ਦੀਦੀ ਫੋਨ ਚੱਕਣ, ਹੈ ਨਾ। ਫਿਰ ਉਹਨਾਂ ਨੇ ਫੋਨ ਨਹੀਂ ਚੱਕਿਆ। ਮੈਡਮ ਇਹ ਵੀ ਪਤਾ ਲੱਗਾ ਕਿ ਜਿਹੜੇ ਦੋ ਵਿਅਕਤੀ ਅੰਦਰ ਆਏ ਸੀ ਉਹ ਜਿਹੜਾ ਅੰਦਰ DVR ਸੀਗਾ ਉਹ ਵੀ ਨਾਲ ਲੈ ਗਏ। ਹਾਂਜੀ, ਕੈਮਰੇ ਵਗੈਰਾ ਸਾਰੇ ਨਾਲ ਲੈ ਗਏ ਨੇ। ਸਾਨੂੰ ਤਾਂ ਹੁਣੇ ਜਸਟ ਅੱਧਾ ਪੌਣਾ ਘੰਟਾ ਪਹਿਲੇ ਮੇਰੀ 1:58 ਤੇ ਮੇਰੀ ਲਾਸਟ ਉਹਨਾਂ ਨਾਲ ਗੱਲ ਹੋਈ, ਜਦੋਂ ਉਹਨਾਂ ਦੀਆਂ ਚੀਕਾਂ ਦੀ ਆਵਾਜ਼ ਮੈਨੂੰ ਸੁਣੀ, ਉਸ ਤੋਂ ਬਾਅਦ ਮੈਂ ਫੋਨ ਕੱਟ ਕੇ ਉਹਨਾਂ ਨੂੰ ਦੁਬਾਰਾ ਲਗਾਇਆ, ਪਰ ਉਹਨਾਂ ਨੇ ਫਿਰ ਫੋਨ ਪਿੱਕ ਨਹੀਂ ਕੀਤਾ। ਜੇ ਮੈਂ ਗੱਲ ਕਰਾਂ ਪੁਲਿਸ ਵੱਲੋਂ ਇਹ ਕਿਹਾ ਜਾ ਰਿਹਾ ਕਿ ਅੰਦਰ ਜਿਹੜੇ ਦੋ ਵਿਅਕਤੀ ਅੰਦਰ ਦਾਖਲ ਹੋਏ ਸੀ ਉਹ ਸਿਰਫ ਅੰਦਰੋਂ ਸਿਰਫ ਇੱਕ ਮੋਬਾਈਲ ਹੀ ਲੈ ਕੇ ਗਏ। ਨਹੀਂ, ਦੋ ਮੋਬਾਈਲ ਨੇ, ਇੱਕ ਐਪਲ ਦਾ ਫੋਨ ਹੈ, ਉਹ ਬੇਟੀ ਦੀ ਮੈਰਿਜ ਹੋਈ ਸੀ, ਉਹਦਾ ਫੋਨ ਹਜੇ ਇੱਥੇ ਹੀ ਸੀਗਾ, ਘਰੇ ਹੀ ਰਹਿ ਗਿਆ ਸੀਗਾ। ਇੱਕ ਉਹ ਫੋਨ ਸੀਗਾ, ਇੱਕ ਵੀਵੋ ਦਾ ਫੋਨ ਸੀਗਾ। ਹਾਂਜੀ, ਤੇ ਕੈਸ਼ ਵਗੈਰਾ ਕਿੰਨੇ ਵਜੇ ਹੋਈ? 1:58 ਤੇ ਲਾਸਟ ਕੈਸ਼ ਲੈ ਕੇ ਗਈ ਹੁਣ ਜਾਂ ਗੋਲਡ ਲੈ ਕੇ ਜਾਣ? ਪੁਲਿਸ ਨੇ ਦੱਸਿਆ ਕਿ ਉਹਨਾਂ ਦੀਆਂ ਵਾਲੀਆਂ ਖੋਈਆਂ ਵਾ, ਬਾਕੀ ਉਹਨਾਂ ਦਾ ਅੰਦਰੋਂ ਸਾਰਾ ਕੁਝ ਖੋਲਿਆ ਪਿਆ ਵਾ, ਹੈ ਨਾ। ਬਿਕੋਜ਼ ਅਸੀਂ ਨਹੀਂ ਜਾਣਦੇ ਕਿ ਉਹਨਾਂ ਦੇ ਤਿਜੋਰੀ ਦੇ ਵਿੱਚ ਕੀ ਕੁਛ ਸੀਗਾ, ਕੈਸ਼ ਕਿੰਨਾ ਸੀਗਾ, ਬਿਕੋਜ਼ ਰੀਸੈਂਟਲੀ ਮੈਰਿਜ ਕੀਤੀ ਸੀਗੀ ਅਸੀਂ ਬੇਟੀ ਦੀ, ਤੇ ਮੈਂ ਵੀ ਕੈਸ਼ ਘਰੇ ਹੀ ਪਿਆ ਹੋ। ਮੈਡਮ ਇਹ ਵੀ ਪਤਾ ਲੱਗਾ ਕਿ ਲਾਸਟ ਉਦੋਂ ਜਦੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਦੋਂ ਕੰਮ ਵਾਲੀ ਵੀ ਅੰਦਰ ਦਾਖਲ ਸੀ? ਹਾਂ, ਕੰਮ ਵਾਲੀ ਅੰਦਰ ਸੀਗੀ, ਮੈਨੂੰ ਦੀਦੀ ਕਹਿ ਰਹੇ ਸੀ, ਕਿਉਂਕਿ ਜਦੋਂ ਗੱਲਬਾਤ ਕਰਦੇ ਨੈਚੁਰਲ, ਮਤਲਬ ਇਹ ਨੈਚੁਰਲ ਚੀਜ਼ ਹੈ ਕਿ
ਇਨਸਾਨ ਕਿਸੇ ਨਾਲ ਗੱਲ ਕਰਦਾ ਤੇ ਕੰਮ ਵਾਲੀ ਨੂੰ ਵੀ ਨਾਲ ਨਾਲ ਇਨਸਟਰਕਸ਼ਨਸ ਦਿੰਦਾ ਮੋਸਟਲੀ ਇਦਾਂ ਹੀ ਹੁੰਦਾ ਸੀ ਹਮੇਸ਼ਾ ਜਦ ਵੀ ਅਸੀਂ ਗੱਲ ਕਰਦੇ ਸੀ ਉਹ ਨਾਲ ਨਾਲ ਕੰਮ ਵਾਲੀ ਨਾਲ ਵੀ ਗੱਲਾਂ ਕਰਦੇ ਸੀ ਲਾਸਟ ਗੱਲਬਾਤ ਕੀ ਹੋਈ ਸੀ ਨਾਲ ਦੀ ਮੇਰੀ ਦੇਖੋ ਲਾਸਟ ਜਿਹੜੀ ਗੱਲ ਹੋ ਰਹੀ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ ਕਿ ਬਾਹਰ ਨਾ ਦੋ ਅਣਜਾਣ ਮੁੰਡੇ ਘੁੰਮਦੇ ਪਏ ਆ ਕਹਿੰਦੇ ਮੈਨੂੰ ਚੋਰ ਲੱਗਦੇ ਪਏ ਨੇ ਉਹ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਿਹਾ ਦੀਦੀ ਤੁਸੀਂ ਦਰਵਾਜ਼ਾ ਨਾ ਖੋਲਿਓ ਮੈਂ ਕਿਹਾ ਅਣਜਾਣ ਬੰਦੇ ਲਈ ਦਰਵਾਜ਼ੇ ਨੂੰ ਵੀ ਨਾਲ ਨਾਲ ਇਨਸਟਰਕਸ਼ਨਸ ਦਿੰਦਾ ਮੋਸਟਲੀ ਇਦਾਂ ਹੀ ਹੁੰਦਾ ਸੀ ਹਮੇਸ਼ਾ ਜਦ ਵੀ ਅਸੀਂ ਗੱਲ ਕਰਦੇ ਸੀ ਉਹ ਨਾਲ ਨਾਲ ਕੰਮ ਵਾਲੀ ਨਾਲ ਵੀ ਗੱਲਾਂ ਕਰਦੇ ਲਾਸਟ ਗੱਲਬਾਤ ਕੀ ਹੋਈ ਸੀ ਨਾਲ ਦੀ ਮੇਰੀ ਦੇਖੋ ਲਾਸਟ ਜਿਹੜੀ ਗੱਲ ਹੋ ਰਹੀ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀਗੀ ਕਿ ਬਾਹਰ ਨਾ ਦੋ ਅਣਜਾਣ ਮੁੰਡੇ ਘੁੰਮਦੇ ਪਏ ਆ ਕਹਿੰਦੇ ਮੈਨੂੰ ਚੋਰ ਲੱਗਦੇ ਪਏ ਨੇ ਉਹ ਮੈਂ ਉਹਨਾਂ ਨੂੰ ਇਹ ਗੱਲ ਕਹੀ ਮੈਂ ਕਿਹਾ ਦੀਦੀ ਤੁਸੀਂ ਦਰਵਾਜ਼ਾ ਨਾ ਖੋਲਿਓ ਮੈਂ ਕਿਹਾ ਅਣਜਾਣ ਬੰਦੇ ਲਈ ਦਰਵਾਜ਼ਾ ਨਾ ਖੋਲਿਓ ਮੈਂ ਕਿਹਾ ਰੈਂਬੋ ਨੂੰ ਛੱਡ ਦਿਓ ਗੇਟ ਦੇ ਕੋਲ ਤੁਸੀਂ ਕਿੰਨੇ ਕੁ ਵਜੇ ਦੀ ਗੱਲ ਹੈਗੀ ਇਹ ਜੀ 1:58 ਦੇ ਅੱਛਾ ਰੈਂਬੋ ਨੂੰ ਛੱਡ ਦਿਓ ਮੈਂ ਕਿਹਾ ਰੈਂਬੋ ਨੂੰ ਛੱਡ ਦਿਓ ਤੁਸੀਂ ਗੇਟ ਦੇ ਕੋਲ ਮੈਂ ਕਿਹਾ ਰੈਂਬੋ ਤੋਂ ਡਰ ਕੇ ਆਪੇ ਚਲੇ ਜਾਣਗੇ ਉਹਨਾਂ ਨੇ ਨੌਕ ਕੀਤਾ ਦਰਵਾਜ਼ਾ ਉਹਨਾਂ ਨੇ ਪੁੱਛਿਆ ਕਿ ਇਹ ਖੁਸ਼ਪ੍ਰੀਤ ਦਾ ਘਰ ਹੈ ਉਹਨਾਂ ਨੇ ਕਿਹਾ ਵੀ ਨਹੀਂ ਇਹ ਖੁਸ਼ਪ੍ਰੀਤ ਦਾ ਘਰ ਨਹੀਂ ਹੈ ਉਹਨਾਂ ਨੇ ਇੰਨੀ ਗੱਲ ਕਹਿ ਕੇ ਉਹ ਕਹਿੰਦੇ ਜਾਓ ਜਾਓ ਇਹ ਖੁਸ਼ਪ੍ਰੀਤ ਦਾ ਘਰ ਨਹੀਂ ਹੈ ਨਾ ਦੋ ਵਾਰੀ ਉਹਨਾਂ ਨੂੰ ਕਿਹਾ ਉਸ ਤੋਂ ਬਾਅਦ ਸ਼ਾਇਦ ਉਹ ਮੁੜੇ ਹੋਣਗੇ ਅੰਦਰ ਆਉਣ ਵਾਸਤੇ ਵਿਦਇਨ 2 or 3 seconds ਉਹਨਾਂ ਦੀਆਂ ਚੀਕਾਂ ਦੀ ਆਵਾਜ਼ ਸੁਣਨੀ ਸ਼ੁਰੂ ਹੋ ਗਈ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਗੱਲ ਹੀ ਨਹੀਂ ਕੀਤੀ ਮੈਂ ਉਧਰੋਂ ਬੋਲੀ ਜਾ ਰਹੀ ਸੀਗੀ ਹੈਲੋ ਹੈਲੋ ਦੀਦੀ ਬੋਲੋ ਮੈਡਮ ਇਹ ਵੀ ਪਤਾ ਲੱਗਾ ਕਿ ਜਿਹੜਾ ਘਰ ਦੇ ਵਿੱਚ ਰੈਂਬੂ ਜਿਹੜਾ ਤੁਸੀਂ ਪਾਲਿਆ ਡੌਗੀ ਪਾਲਿਆ ਹੋਇਆ ਸੀ ਉਹ ਵੀ ਇਸ ਘਟਨਾ ਦੇ ਵਿੱਚ ਕਾਇਲ ਹੋਇਆ ਹਾਂਜੀ ਉਹਦੇ ਚਾਕੂ ਮਾਰੇ ਹੋਏ ਨੇ ਹਾਂਜੀ ਬੇਟਾ ਠੀਕ ਹੈ ਉਹਦੇ ਚਾਕੂ ਮਾਰੇ ਹੋਏ ਨੇ ਡੌਗ ਦੇ ਉਹਦੇ ਲਈ ਹੁਣ ਡਾਕਟਰ ਬੁਲਾਇਆ ਉਹ ਆਏਗਾ ਥੋੜੀ ਦੇਰ ਤੱਕ ਤੁਸੀਂ ਬੇਟੇ ਨਾਲ ਗੱਲਬਾਤ ਕੀਤੀ ਜਦੋਂ ਬੰਦਕ ਬਣਾਇਆ ਸੁਣੇ ਕੀ ਦੱਸਿਆ ਹਾਂਜੀ ਉਹਨੇ ਇਹੀ ਮੈਨੂੰ ਦੱਸਿਆ ਕਹਿੰਦਾ ਮਾਮੀ ਜੀ ਉਹਨਾਂ ਨੇ ਘਰ ਦੇ ਅੰਦਰ ਆ ਕੇ ਉਹ ਬੈਠਾ ਸਟੱਡੀ ਕਰ ਰਿਹਾ ਸੀਗਾ ਸ਼ਾਇਦ ਕਹਿੰਦਾ ਉਹਨਾਂ ਨੇ ਆ ਕੇ ਤੇ ਮੈਨੂੰ ਬੰਨ ਦਿੱਤਾ ਕਮਰੇ ਦੇ ਵਿੱਚ ਅਲੱਗ ਕਮਰੇ ਦੇ ਵਿੱਚ ਤੇ ਕਹਿੰਦਾ ਬੰਨ ਕੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਮੰਮੀ ਨੂੰ ਸ਼ਾਇਦ ਮਾਰਿਆ ਵਾ ਫਿਰ ਉਹਨਾਂ ਨੇ ਰੂਮ ਦੇ ਵਿੱਚ ਜਾ ਕੇ ਸਾਰਾ ਮਤਲਬ ਨਹੀਂ ਪਰ ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੇ ਨਾਲ ਗੱਲ ਕਰਦੇ ਕਰਦੇ ਉਹਨਾਂ ਦੇ ਅਟੈਕ ਹੋਇਆ ਤੇ ਉਸ ਤੋਂ ਬਾਅਦ ਫਿਰ ਮਤਲਬ ਕਿ ਬੰਨਣ ਕਿਵੇਂ ਜਦੋਂ ਮੇਰੇ ਨਾਲ ਗੱਲ ਕਰ ਰਹੇ ਸੀਗੇ ਹਨਾ ਉਹਨਾਂ ਨੇ ਤਾਂ ਉਸ ਤੋਂ ਬਾਅਦ ਜਦੋਂ ਉਹ ਹੋ ਗਿਆ ਹਨਾ ਮੈਨੂੰ ਇਹ ਨਹੀਂ ਪਤਾ ਹੁਣ ਇਹ ਚੀਜ਼ ਮੈਨੂੰ ਵੀ ਨਹੀਂ ਸਮਝ ਆਈ ਕਿ ਬੇਟਾ ਕਹਿ ਰਿਹਾ ਕਿ ਸ਼ਾਇਦ ਉਹਨਾਂ ਨੇ ਅੰਦਰ ਆ ਕੇ ਅਟੈਕ ਕੀਤਾ ਹੋ ਕਿਉਂਕਿ ਬਲੱਡ ਅੰਦਰ ਹੈ ਬਾਹਰ ਕਿਤੇ ਬਲੱਡ ਨਹੀਂ ਹੈਗਾ ਹਨਾ ਉਹ ਦਰਵਾਜ਼ੇ ਤੋਂ ਮੇਰੇ ਨਾਲ ਗੱਲ ਕਰਕੇ ਅੰਦਰ ਆਏ ਹੋਣਗੇ ਮੁੜੇ ਹੋਣਗੇ ਮੇ ਬੀ ਉਹ ਜੰਪ ਕਰਕੇ ਅੰਦਰ ਆਏ ਜਾਂ ਕਿਸ ਤਰ੍ਹਾਂ ਆਏ ਕਿਉਂਕਿ ਗੇਟ ਨੂੰ ਧੱਕਾ ਮਾਰੋ ਤਾਂ ਖੁੱਲ ਜਾਂਦਾ ਇਹਨਾਂ ਦਾ ਗੇਟ ਹਨਾ ਇਸੇ ਕਰਕੇ ਗੇਟ ਨੂੰ ਹਮੇਸ਼ਾ ਅੰਦਰੋਂ ਲੌਕ ਲਗਾ ਕੇ ਰੱਖੀਦਾ ਸੀਗਾ ਤੇ ਗੱਲ ਕਰਾਂ ਇਸ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਇਸ ਘਰ ਦੇ ਵਿੱਚ ਉਹ ਮਾਂ ਬੇਟਾ ਹੀ ਰਹਿੰਦੇ ਸੀ ਇੱਕ ਉਹਨਾਂ ਦਾ ਬੇਟਾ ਵਾ ਉਹ ਪਿੰਜੌਰ ਰਹਿੰਦਾ ਦਰਅਸਲ ਇਹਦੇ 'ਚ ਘਰ ਇਕੱਲੇ ਸੀ ਬੱਚਾ ਜਿਹੜਾ ਸੀ ਉਹ 10th ਕਲਾਸ ਵਿੱਚ ਚੈੱਕ ਪੜ੍ਹਦਾ ਤਾਂ ਹੋ ਸਕਦਾ ਉਹਨਾਂ ਨੂੰ ਪਤਾ ਹੋਵੇ ਘਰ ਦੇ ਸੀ ਇਕੱਲੀ ਬੱਚੇ ਦਾ ਪੇਪਰ ਪਾ ਕੇ ਘਰ ਆ ਚੁੱਕਾ ਸੀਗਾ ਘਰ ਵਿੱਚ ਸੀਗਾ ਤੇ ਬੱਚੇ ਨੂੰ ਬੰਨ ਕੇ ਤਾਂ ਕੋਈ ਮੇਡ ਵੀ ਸੀਗੀ ਘਰੇ ਕਰੇ ਹਾਂ ਮੇਡ ਸੀਗੀ ਮੇਡ ਉੱਪਰ ਕੰਮ ਕਰਦੀ ਪਈ ਸੀ ਘਰ ਰਹਿੰਦੇ ਹੋਏ ਜਦੋਂ ਦੇਖਿਆ ਅੰਦਰ ਪਾਸੇ ਉਹ ਬਾਹਰ ਬਾਹਰ ਕਿਹੜੀ ਜਗ੍ਹਾ 'ਤੇ ਕੀਤੇ ਹੈਗੇ ਗੱਲ ਤਾਂ ਹੋਇਆ ਹਜੇ ਤਾਂ ਬਾਕੀ ਪੋਸਟਮਾਰਟਮ ਕੋਈ ਮਿਲਿਆ ਕੁਛ ਕਲੂ ਵਗੈਰਾ ਜਾਂ ਹਥਿਆਰ ਹਾਂਜੀ ਬਾਕੀ ਬਰਾਮਦ ਹੋਏ ਆ ਜੋ ਵੀ ਹੋਇਆ ਦੇਖ ਲਵਾਂਗੇ ਕੋਈ ਰਾਊਂਡ ਆਫ ਕੀਤਾ ਹੋਵੇ ਨਹੀਂ ਇਹ ਟੀਮਾਂ ਕਰ ਰਹੀਆਂ ਆਪਣੀ ਘਰ ਦੀ ਵੱਖ ਵੱਖ ਟੀਮਾਂ ਸੀ ਇਹ ਵਾਲੀ ਕੁਛ ਲੈ ਕੇ ਗਏ ਲੈ ਕੇ ਤਾਂ ਮੋਬਾਈਲ ਵਗੈਰਾ ਅਜੇ ਤਾਂ ਉਹਨਾਂ ਨੇ ਦੱਸਿਆ ਬੇਟੇ ਨੇ ਕਹਾ ਹੁਣ ਜਿਹੜਾ ਇੱਕ ਮੇਡ ਸੀਗੀ ਮੇਡ ਤੇ ਫਿਰ ਉਹ ਸੱਟ ਲੱਗ ਗਈ ਜਦੋਂ ਦੌੜੀ ਉੱਪਰ ਨੂੰ